पंजाब ते सिख धर्म नाल जुड़ी हर एक नवी अपडेट दे लई साडे चैनल नूं हुणे सबसक्राइब करो। वाहिगुरु जी का खालसा जी, वाहिगुरु जी की फतेह। काफी दिनां तों मैं बोलना नहीं चाहुंदा सी, पर मन दे विच बलबले, मन दे विच उह चीज उठी कि आखिर मेरे पंजाब दे विच चल की रहा है, कि मेरे पंजाब दे लीडर ਇਹ ਚਾਹੁੰਦੇ ਆ ਕਿ ਇਸ ਪੰਜਾਬ ਦੇ ਵਿੱਚ ਬਲਾਤਕਾਰੀਏ ਆਉਣ ਤੇ ਇੱਥੇ ਆ ਕੇ ਡੇਰੇ ਖੋਲਣ, ਕਿ ਸਾਡੇ SGPC ਦੇ ਜਥੇਦਾਰ ਜਾਂ ਸਾਡੇ SGPC ਦੇ ਪ੍ਰਧਾਨ ਸਾਹਿਬ ਇਹ ਚਾਹੁੰਦੇ ਆ ਕਿ ਇੱਥੇ ਪੰਜਾਬ ਦੇ ਲੋਕ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਦੇ ਅੱਜ ਰਹਿਣ ਨੂੰ ਕੋਈ ਸੱਤ ਨਹੀਂ ਸਿਰ ਤੇ, ਜਿਨ੍ਹਾਂ ਨੂੰ ਅੱਜ ਕੋਈ ਚੰਗਾ ਇਲਾਜ ਨਹੀਂ, ਜਾਂ ਗਰੀਬ ਲੋਕ ਜਿਹੜੇ ਫੀਸਾਂ ਨਹੀਂ ਭਰ ਸਕਦੇ, ਉਹ ਲੋਕ ਇਹਨਾਂ ਬਲਾਤਕਾਰੀਆਂ ਦੇ ਪਿੱਛੇ ਲੱਗ ਜਾਣ। ਇਹ ਗੱਲਾਂ ਅੱਜ ਤਰਕ ਦੇ ਨਾਲ ਹੋਣੀਆਂ ਨੇ, ਤੇ ਮੈਂ ਪੁੱਛਣਾ ਚਾਹੁੰਦਾ, ਜਦੋਂ ਦਾ ਡੇਰਾ ਸਿਰਸਾ ਦਾ ਉਹ ਬਲਾਤਕਾਰੀ ਸਾਧ ਬਾਹਰ ਆਇਆ, ਸਾਡੇ ਨਾ ਕਿਸੇ ਜਥੇਦਾਰ ਦਾ ਬਿਆਨ ਆਇਆ ਤੇ ਨਾ ਕਿਸੇ ਪ੍ਰਧਾਨ ਦਾ ਬਿਆਨ ਆਇਆ, ਕਿ ਜੋ ਸਰਾਮ ਦੇ ਵਿੱਚ ਡੇਰਾ ਖੋਲਣ ਦੀ ਮੰਗ ਕੀਤੀ ਕਿ ਅਸੀਂ ਉੱਥੇ ਨਹੀਂ ਹੋਣ ਦੇਵਾਂਗੇ, ਕਿਸੇ SGPC ਦੇ ਮੈਂਬਰ ਤੱਕ ਦਾ ਬਿਆਨ ਨਹੀਂ ਆਇਆ। ਕਿਉਂ ਨਹੀਂ ਆਇਆ ਬਈ? ਤੁਹਾਨੂੰ ਇਹਨਾਂ ਲੋਕਾਂ ਨੇ ਚੁਣਿਆ, ਚੁਣਿਆ ਕਿਹਦੇ ਲਈ ਹੈ? ਕਿ ਤੁਸੀਂ ਜੋ ਪੰਜਾਬ ਦੇ ਨਾਲ ਧੱਕਾ ਹੋਊਗਾ, ਜੋ ਕੌਮ ਦੇ ਨਾਲ ਵਿਤਕਰੇ ਹੋਣਗੇ, ਜਾਂ ਸਰਕਾਰ ਜਿੱਥੇ ਧੱਕਾ ਕਰੂਗੀ, ਤੁਸੀਂ ਸਾਡੇ ਲਈ ਬੋਲੋ। ਪਰ ਅੱਜ ਇਹ ਜਾਪਦਾ ਹੈ ਕਿ ਜਿਵੇਂ ਸਰਕਾਰਾਂ ਦੇ ਜਿਹੜੇ MLA ਹੈ ਉਹ ਸਿਰਫ ਵੋਟਾਂ ਲੈ ਕੇ MLA ਬਣ ਜਾਂਦੇ ਹੈ, ਪੈਨਸ਼ਨਾਂ ਲੱਗ ਜਾਂਦੀਆਂ ਨੇ, ਤਨਖਾਹਾਂ ਲੱਗ ਜਾਂਦੀਆਂ ਨੇ, ਉਹਨਾਂ ਨੇ ਪੰਜਾਬ ਲਈ ਕਦੇ ਸੋਚਿਆ ਨਹੀਂ। ਉਸੇ ਤਰ੍ਹਾਂ ਅੱਜ ਜਾਪਦਾ ਕਿ SGPC ਦੀਆਂ ਜਦੋਂ ਚੋਣਾਂ ਪਹਿਲਾਂ ਹੋਈਆਂ, ਅੱਜ ਤੋਂ ਪਹਿਲਾਂ, ਉਹਨਾਂ ਚ ਵੀ ਏਦਾਂ ਹੀ ਜਾਪਿਆ ਕਿ ਇਹ ਮੈਂਬਰ ਬਣ ਗਏ ਇਹ ਲੋਕ ਜਿਹੜੇ ਜਥੇਦਾਰ ਕਹਾਉਂਦੇ ਹੈ, ਕਿ ਮੁੜ ਕੇ ਉਹਨਾਂ ਨੇ ਕਦੇ ਸਿੱਖੀ ਦੀ ਗੱਲ ਨਹੀਂ ਕੀਤੀ, ਕਦੇ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ। SGPC ਕੀ ਨਹੀਂ ਕਰ ਸਕਦੀ? ਸਭ ਕੁਛ ਕਰ ਸਕਦੀ ਹੈ। ਨਾ ਕਦੇ SGPC ਦੇ ਪ੍ਰਧਾਨਾਂ ਨੇ, ਜਥੇਦਾਰਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਵਿਧ ਵਿਧਾਨ ਸਾਫ ਲਈ, ਇਹਨਾਂ ਸਰਕਾਰਾਂ ਦੇ ਅੱਗੇ ਮੋਰਚੇ ਲਾਏ। ਨਾ ਕਦੇ ਉਹਨਾਂ ਨੇ ਕਦੇ ਜ਼ੋਰ ਪਾ ਕੇ ਕਿਹਾ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਧ ਵਿਧਾਨ ਸਾਫ ਮਿਲੇ। ਨਾ ਹੀ ਕਦੇ ਕਿਸੇ ਪਖੰਡੀ ਦੇ ਖਿਲਾਫ਼ ਬੋਲੇ, ਨਾ ਹੀ ਇੱਥੇ ਖੁੱਲ ਰਹੇ ਡੇਰਿਆਂ ਦੇ ਖਿਲਾਫ਼ ਬੋਲੇ, ਤੇ ਨਾ ਹੀ ਕਦੇ ਸਿੱਖੀ ਦਾ ਪ੍ਰਚਾਰ ਕੀਤਾ, ਤੇ ਨਾ ਹੀ ਕਿਸੇ ਗਰੀਬ ਸਿੱਖ ਦੇ ਰਹਿਣ ਨੂੰ ਕੋਈ ਸੱਤ ਬਣਾ ਕੇ ਦਿੱਤੀ, ਨਾ ਕਿਸੇ ਗਰੀਬ ਸਿੱਖ ਦੇ ਬੱਚਿਆਂ ਦੀ ਫੀਸ ਭਰੀ, ਤੇ ਨਾ ਕਦੇ ਗਰੀਬਾਂ ਦਾ ਕੋਈ ਇਲਾਜ ਕਰਾਇਆ। ਅੱਜ ਜੋ ਲੋਕ ਕੋਈ ਪਾਸਟਰਾਂ ਨਾਲ ਤੁਰ ਰਿਹਾ, ਕੋਈ ਡੇਰਾ ਪ੍ਰੇਮੀਆਂ ਨਾਲ ਤੁਰ ਰਿਹਾ, ਤੁਰ ਕਿਉਂ ਰਹੇ ਨੇ? ਕਿਉਂਕਿ ਬਈ ਅਸੀਂ ਬਹੁਤ ਨਿਕੰਮੇ ਹੋ ਚੁੱਕੇ ਹਾਂ, ਸਾਡੇ ਚ ਘਾਟਾ ਨੇ, ਸਾਡੇ ਚ ਘਾਟਾ ਨੇ। ਅਸੀਂ ਤਾਂ ਸ਼ਮਸ਼ਾਨ ਘਾਟ ਵੀ ਦੋ ਦੋ ਬਣਾ ਲਏ, ਜਾਤਾਂ ਦੇ ਨਾਮ ਤੇ ਅਸੀਂ ਗੁਰੂ ਘਰ ਵੰਡ ਲਏ, ਪੰਗਤਾਂ ਅਸੀਂ ਅਲੱਗ ਅਲੱਗ ਲਾਉਣ ਲੱਗੇ, ਅਸੀਂ ਤਾਂ ਇੱਕ ਹੋਣ ਦੀ ਕਦੇ ਗੱਲ ਹੀ ਨਹੀਂ ਕੀਤੀ। ਤੇ ਫਿਰ ਜਿਹੜੇ ਵਿਚਾਰੇ ਗਰੀਬ ਲੋਕ ਜਿਨ੍ਹਾਂ ਨੂੰ ਤੁਸੀਂ ਕਹਿ ਦਿੰਦੇ ਹੋ ਜਾਤਾਂ ਦੇ ਆਧਾਰ ਤੇ ਵੰਡ ਦਿੰਦੇ ਹੋ, ਕਿਉਂਕਿ ਮੈਂ ਜਾਤਾਂ ਪਾਤਾਂ 'ਚ ਵਿਸ਼ਵਾਸ ਨਹੀਂ ਕਰਦਾ, ਬਾਬਾ ਨਾਨਕ ਇੱਕ ਬਣਾ ਕੇ ਗਿਆ ਸੀ, ਤੇ ਉਹਨਾਂ ਲੋਕਾਂ ਦੀ ਮਜਬੂਰੀ ਨੂੰ ਚੱਕ ਕੇ ਇਹ ਕਦੇ ਬਲਾਤਕਾਰੀਏ ਤੇ ਕਦੇ ਪਾਸਟਰ ਉਹਨਾਂ ਨੂੰ ਆਪਦੇ ਨਾਲ ਰਲਾ ਲੈਂਦੇ, ਤੇ ਫਿਰ ਅਸੀਂ ਪਿੱਟਦੇ ਬਹੁਤ ਹਾਂ, ਅਸੀਂ ਦੂਜਿਆਂ 'ਚ ਗਲਤੀਆਂ ਕਰਦੇ ਹਾਂ। ਤੇ ਪਰ ਜੇਕਰ ਅਸੀਂ ਆਪਦੇ ਆਪ ਨੂੰ ਸੁਧਾਰੀਏ, ਸਾਡੀ SGPC ਆਪ ਵੀ, ਜਿਹੜੇ SGPC ਦੇ ਮੈਂਬਰ ਨੇ, ਜਥੇਦਾਰ ਨੇ, ਆਪ ਵੀ ਸੁਧਰਨ ਤੇ ਲੋਕਾਂ ਨੂੰ ਅਪੀਲ ਵੀ ਕਰਨ, ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟਾ ਇੱਕ ਇੱਕ ਕਰਨ, ਗੁਰਦੁਆਰਾ ਇੱਕ ਇੱਕ ਹੋਵੇ ਪਿੰਡਾਂ ਦੇ ਵਿੱਚ। ਯਾਰ ਕਰਨਾ ਅਸੀਂ ਕੁਛ ਹੈ ਨਹੀਂ, ਤੇ ਗੱਲਾਂ ਅਸੀਂ ਵੱਡੀਆਂ ਕਰਦੇ ਹਾਂ। ਸਨਾਮ ਦੇ ਵਿੱਚ ਜੋ ਡੇਰਾ ਖੋਲਿਆ ਜਾ ਰਿਹਾ ਸੀ ਉਹਦਾ ਵਿਰੋਧ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕੀਤਾ, ਕਿਸੇ SGPC ਦੇ ਪ੍ਰਧਾਨ ਦਾ, ਮੈਂਬਰ ਦਾ, ਜਥੇਦਾਰ ਦਾ ਬਿਆਨ ਤੱਕ ਨਹੀਂ ਆਇਆ। ਕੀ ਗੱਲ ਕਿ ਤੁਹਾਡੀਆਂ ਲੱਤਾਂ ਕੰਬਦੀਆਂ ਨੇ? ਕਿ ਤੁਹਾਨੂੰ ਇਸ ਕੁਰਸੀ ਤੇ ਬਿਠਾਇਆ ਕਿਹਦੇ ਲਈ ਹੈ? ਸਾਡੇ ਅਕਾਲ ਤਖ਼ਤ ਸਾਹਿਬ ਤੋਂ ਤੁਸੀਂ
ਇਹ ਐਲਾਨ ਕਿਉਂ ਨਹੀਂ ਕਰ ਦਿੰਦੇ ਕਿ ਕਿਸੇ ਵੀ ਡੇਰਾ ਜਿਹੜਾ ਬਲਤਕਾਰੀ ਹੈ ਕੋਈ ਉਹਦਾ ਡੇਰਾ ਨਹੀਂ ਬਣੂਗਾ? ਤੁਸੀਂ ਅਕਾਲ ਤਖ਼ਤ ਸਾਹਿਬ ਤੋਂ ਕੌਮ ਨੂੰ ਇਹ ਕਿਉਂ ਨਹੀਂ ਕਹਿੰਦੇ ਇਕੱਠੇ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ਼ ਲਵਾਂਗੇ? ਤੁਸੀਂ ਅਕਾਲ ਤਖ਼ਤ ਸਾਹਿਬ ਤੋਂ ਇਹ ਐਲਾਨ ਕਿਉਂ ਨਹੀਂ ਕਰਦੇ ਕਿ ਇੱਕ ਪਿੰਡ ਦੇ ਵਿੱਚ ਇੱਕ ਗੁਰੂ ਘਰ ਹੋਵੇ? ਤੁਸੀਂ ਅਕਾਲ ਤਖ਼ਤ ਸਾਹਿਬ ਤੋਂ ਇਹ ਕਿਉਂ ਨਹੀਂ ਕਹਿੰਦੇ ਕਿ ਸ਼ਮਸ਼ਾਨ ਘਾਟ ਇੱਕ ਹੁਣ ਜਾਤਾਂ ਪਾਤਾਂ ਤੋਂ ਦੂਰ ਹੋ ਜਾਓ? ਤੁਸੀਂ ਅਕਾਲ ਤਖ਼ਤ ਸਾਹਿਬ ਤੋਂ ਕੋਈ ਸੱਚ ਦਾ ਪ੍ਰਚਾਰ ਤਾਂ ਕਰੋ, ਸਿੱਖੀ ਦਾ ਪ੍ਰਚਾਰ ਤਾਂ ਕਰੋ, ਲੋਕ ਤਿਆਰ ਹੈ ਜੁੜਨ ਦੇ ਲਈ, ਪਰ ਤੁਹਾਡੀਆਂ ਲੱਤਾਂ 'ਚ ਜਾਨ ਚਾਹੀਦੀ ਅਕਾਲ ਤਖ਼ਤ ਸਾਹਿਬ ਤੋਂ ਤੁਸੀਂ ਇਹ ਐਲਾਨ ਕਰਨ ਦੇ ਲਈ, ਤੁਹਾਡੀਆਂ ਜ਼ਮੀਰਾਂ ਜਾਗਦੀਆਂ ਹੋਣੀਆਂ ਚਾਹੀਦੀਆਂ ਨੇ ਇਹ ਐਲਾਨ ਕਰਨ ਦੇ ਲਈ, ਕਿਉਂਕਿ ਤੁਸੀਂ ਬਾਦਲਾਂ ਦੇ ਲਿਫਾਫਿਆਂ 'ਚੋਂ ਨਿਕਲੇ ਹੋਏ ਪ੍ਰਧਾਨ ਹੋ, ਤੁਸੀਂ ਬਾਦਲਾਂ ਦੇ ਲਿਫਾਫਿਆਂ 'ਚੋਂ ਨਿਕਲੇ ਹੋਏ ਜਥੇਦਾਰ ਹੋ, ਨਾ ਹੀ ਤੁਸੀਂ ਨੇ ਅੱਜ ਤੱਕ ਬੇਅਦਬੀ ਦੇ ਇਨਸਾਫ਼ ਲਈ ਕੋਈ ਮੋਰਚਾ ਲਾਇਆ, ਨਾ ਹੀ ਤੁਸੀਂ ਨੇ ਕਦੇ ਅੱਜ ਤੱਕ ਬਾਦਲਾਂ ਦੇ ਖਿਲਾਫ਼ ਕੋਈ ਮੋਰਚਾ ਲਾਇਆ, ਨਾ ਹੀ ਕਦੇ ਹੁਣ ਤੱਕ ਤੁਸੀਂ ਸਰਕਾਰ ਦੇ ਖਿਲਾਫ਼ ਬੋਲੇ ਹੋ, ਨਾ ਹੀ ਤੁਸੀਂ ਆ ਬਲਤਕਾਰੀ ਸਾਹਿਬ ਦੇ ਬਾਹਰ ਆਉਣ ਤੇ ਕੁਝ ਬੋਲੇ ਹੋ। ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਸਰਕਾਰਾਂ ਨੂੰ ਕਹਿੰਦੇ ਕਿ ਸਾਡੇ ਬੰਦੀ ਸਿੰਘ ਅੰਦਰ ਬੈਠੇ ਹੈ, ਸਾਡੇ ਬੰਦੀ ਸਿੰਘਾਂ ਨੂੰ 40-40 ਸਾਲ ਹੋ ਗਏ ਅੰਦਰ ਬੈਠਿਆਂ ਨੂੰ, ਤੇ ਤੁਸੀਂ ਆ ਬਲਤਕਾਰੀਆਂ ਨੂੰ ਪਰੋਲਾਂ ਤੇ ਭੇਜ ਰਹੇ ਹੋ? ਕਿਉਂ ਨਹੀਂ ਹਕੂਮਤ ਨਾਲ ਲੜਨ ਲਈ ਤਿਆਰ ਹੁੰਦੇ? ਤੇ ਫਿਰ ਜਥੇਦਾਰ ਸਾਹਿਬ, ਤੁਹਾਡਾ ਜਥੇਦਾਰੀਆਂ ਦਾ ਕੋਈ ਫਾਇਦਾ ਨਹੀਂ, ਤੁਹਾਡਾ ਕੋਈ ਫਾਇਦਾ ਨਹੀਂ ਕਿ ਤੁਸੀਂ ਸਾਡੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੋ। ਅਕਾਲ ਤਖ਼ਤ ਸਾਹਿਬ ਬਹੁਤ ਹੀ ਮਹਾਨ ਹੈ ਤੇ ਰਹੇਗਾ, ਪਰ ਉੱਥੇ ਬੈਠੇ ਜਥੇਦਾਰ ਬਾਦਲਾਂ ਦੇ ਗੁਲਾਮ ਪਹਿਲਾਂ ਵੀ ਸੀ ਤੇ ਅੱਜ ਵੀ ਨੇ, ਤੇ ਅੱਗੇ ਆਉਣ ਵਾਲਾ ਕੋਈ ਨਿਤਰੂਗਾ ਜਿਹਦੀ ਜ਼ਮੀਰ ਜਾਗੀ ਹੋਊ, ਜਿਹੜਾ ਆਪਦੀ ਕੌਮ ਨਾਲ ਖੜੂਗਾ, ਬਾਦਲਾਂ ਨਾਲ ਨਹੀਂ ਖੜੂਗਾ। ਅਸੀਂ ਦੂਜਿਆਂ ਦੇ ਵਿੱਚ ਖੋੜਤਾ ਤਾਂ ਕੱਢੀਏ ਨਾ ਜੇ ਅਸੀਂ ਸਹੀ ਹੋਈਏ, ਸਾਡੇ ਪ੍ਰਬੰਧ ਸਹੀ ਹੋਣ, ਅਸੀਂ ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਬਰਾਬਰਤਾ ਦਿੱਤੀ ਹੋਵੇ। ਅਸੀਂ ਤਾਂ ਯਾਰ ਭਾਂਡੇ ਬਰਤਨ ਵੀ ਅਲੱਗ ਕਰ ਲਏ, ਅਸੀਂ ਤਾਂ ਬਾਟੇ ਵੀ ਅਲੱਗ ਕਰ ਲਏ, ਅਸੀਂ ਸ਼ਮਸ਼ਾਨ ਘਾਟ ਵੀ ਅਲੱਗ ਕਰ ਲਏ, ਅਸੀਂ ਗੁਰਦੁਆਰੇ ਵੀ ਅਲੱਗ ਕਰ ਲਏ, ਤੇ ਫਿਰ ਇਕੱਠਾ ਕਿਵੇਂ ਹੋਵੋਗੇ? ਇਕੱਠੇ ਹੋਵੋਗੇ ਕਿਵੇਂ? ਦੱਸੋ ਤਾਂ ਯਾਰ, ਕਿਸੇ ਦੀ ਕੀ ਗਲਤੀ ਹੈ? ਕੋਈ ਗਰੀਬ ਹੈ ਜਿਹਦੋਂ ਵਿਚਾਰੇ ਦਾ ਇਲਾਜ ਨਹੀਂ ਹੁੰਦਾ, ਆਪਣੇ ਬੱਚਿਆਂ ਦੀ ਫੀਸ ਨਹੀਂ ਭਰੀ ਜਾਂਦੀ, ਸਿਰ ਤੇ ਸੱਤ ਨਹੀਂ ਕਿਉਂਕਿ ਮਾੜੇ ਸਿਸਟਮ ਕਰਕੇ ਉਹ ਅੱਜ ਜਿਹੜਾ ਬੰਦਾ ਉਹਨਾਂ ਦੀ ਫੀਸ ਭਰ ਦਿੰਦਾ ਹੈ ਜਾਂ ਜਿਹੜਾ ਬੰਦਾ ਉਹਨਾਂ ਦੇ ਸੱਤ ਪਾ ਦਿੰਦਾ ਉਸ ਨੂੰ ਰੱਬ ਮੰਨਣ ਲੱਗ ਜਾਂਦੇ ਆ। ਉਹ ਕਹਿੰਦੇ ਆ ਕਿ ਸਾਡੇ ਸਿਰ ਤੇ ਸੱਤ ਕਰਤੀ, ਦਵਾਈ ਦਵਾਤੀ ਤੇ ਫੀਸਾਂ ਭਰਤੀਆਂ, ਸਾਡੇ ਲਈ ਉਹੀ ਰੱਬ ਨੇ। ਕਿਉਂ ਨਹੀਂ ਸਾਡੀ ਕੌਮ ਇਹ ਕਰਦੀ? ਕਿ ਸਾਡੀ ਕੌਮ ਕੋਲੇ ਕੋਈ ਪੈਸੇ ਦੀ ਘਾਟ ਹੈ? ਰੋਜ਼ ਕਿੰਨੇ ਚੜਾਵੇ ਚੜਦੇ ਆ, ਐਜੀਪੀਸੀ ਦਾ ਬਜਟ ਕਿੰਨਾ? ਕਿਉਂ ਨਹੀਂ ਇਕੱਠੇ ਹੋ ਕੇ ਆਪਾਂ ਇਹ ਆਵਾਜ਼ ਚੱਕਦੇ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵਿੱਚ ਇਲਾਜ ਲਈ ਹਸਪਤਾਲ ਖੋਲੇ ਜਾਣ, ਜਿਹੜਾ ਕੋਈ ਗਰੀਬ ਸਿੱਖਿਆ ਦਾ ਇਲਾਜ ਫ੍ਰੀ ਹੋਵੇ? ਕਿਉਂ ਨਹੀਂ ਇਕੱਠੇ ਹੋ ਕੇ ਕਹਿੰਦੇ ਕਿ ਸਕੂਲ ਬਣਨੇ ਚਾਹੀਦੇ ਐਜੀਪੀਸੀ ਵੱਲੋਂ, ਕਿ ਉੱਥੇ ਸਿੱਖ ਬੱਚੇ ਫ੍ਰੀ ਪੜ੍ਹਨਗੇ, ਪ੍ਰਚਾਰ ਹੋਊਗਾ, ਜਿਹੜਾ ਬੱਚਾ ਜੂੜਾ ਰੱਖਿਆ ਹੋਊਗਾ ਜਾਂ ਜਿਹਦੇ ਮਾਂ ਪਿਓ ਅੰਮ੍ਰਿਤ ਛਕੇ ਹੋਣਗੇ ਉਹਨਾਂ ਨੂੰ ਅਸੀਂ ਬਿਲਕੁਲ ਫ੍ਰੀ ਪੜ੍ਹਾਵਾਂਗੇ? ਕਿਉਂ ਨਹੀਂ ਅੱਗੇ ਆਊਗਾ ਯਾਰ? ਅਗਲ ਤੁਸੀਂ ਤਾਂ ਹਰ ਟਾਈਮ ਪਿੱਠ ਦਿਖਾਉਂਦੇ ਹੋ, ਜਾਂ ਜਿਹੜੇ ਜਥੇਦਾਰ ਬਾਦਲਾਂ ਨੇ ਬਣਾਏ ਹੋਏ ਆ, ਤੁਸੀਂ ਤਾਂ ਸਾਨੂੰ ਰਹਿਣ ਲਈ ਉੱਥੇ ਕਮਰਾ ਨਹੀਂ ਦਿੰਦੇ ਗਰੀਬ ਲੋਕਾਂ ਨੂੰ। ਤੁਹਾਡੇ ਉੱਥੇ ਆ ਜਿਹੜੇ ਮੰਤਰੀ ਆ, ਜਿਹੜੇ ਐਜੀਪੀਸੀ ਦੇ ਮੈਂਬਰ ਹੈ, ਉਹ ਉੱਥੇ ਪੰਜ ਪੰਜ ਕਮਰੇ ਲਈ ਬੈਠੇ ਆ, ਉਹਨਾਂ ਦੇ ਪਰਿਵਾਰ ਵੀ ਸਾਰਿਆਂ ਦੇ ਉਸੇ ਕਮਰਿਆਂ 'ਚ ਸੌਂਦੇ ਆ, ਤੇ ਜਿਹੜੀ ਸੰਗਤ ਦਰਸ਼ਨ ਕਰਨ ਜਾਂਦੀ ਉਹਨੂੰ ਤੁਸੀਂ ਧੱਕ ਦਿੰਦੇ ਹੋ ਉੱਥੋਂ, ਤੇ ਅਸੀਂ ਕਿਵੇਂ ਅੱਗੇ ਵਧਾਂਗੇ ਯਾਰ? ਇਸ ਕਰਕੇ ਮੈਂ ਪੰਜਾਬ ਦੇ ਲੋਕੋ ਤੁਹਾਨੂੰ ਕਹਿਣਾ ਕਿ ਬਾਈ, ਜੇਕਰ ਇਨਸਾਫ਼ ਲੈਣਾ ਇਕੱਠੇ ਹੋ ਜਾਓ, ਹੱਕ ਸੱਚ ਦੀ ਆਵਾਜ਼ ਬੁਲੰਦ ਕਰ ਲਿਆ ਕਰੋ, ਇਹਨਾਂ ਬਾਦਲਾਂ ਤੋਂ, ਇਹਨਾਂ ਕੈਪਟਨਾਂ ਤੋਂ, ਇਹਨਾਂ ਪਾਰਟੀਆਂ ਤੋਂ ਬਚੋ, ਆਪਣੀ ਕੌਮ ਦੀ ਗੱਲ ਕਰੋ, ਸਿੱਖੀ ਨਾਲ ਜੁੜੋ, ਐਵੇਂ ਕਿਸੇ ਦੇ ਤਲਬੇ ਨਾ ਚੱਟੋ, ਆਹ ਕਿਸੇ MLAਆਂ ਦੇ, ਆ ਕਿਸੇ ਮੰਤਰੀਆਂ ਦੇ ਤਲਬੇ ਨਾ ਚੱਟੋ ਭਰਾਵੋ। ਅੱਜ ਆਪਾਂ ਸਿੱਖੀ ਨਾਲ ਜੁੜਨ ਦਾ ਟਾਈਮ ਹੈ। ਚਾਰੇ ਪਾਸਿਓਂ ਸਾਨੂੰ ਅੱਜ ਘੇਰਾ ਪਾਇਆ ਹੋਇਆ ਸਾਡੇ ਦੁਸ਼ਮਣਾਂ ਨੇ, ਸਾਡੇ ਸਾਰੇ ਦੁਸ਼ਮਣ ਇਕੱਠੇ ਹੋ ਕੇ ਇੱਕ ਨੇ ਤੇ ਅਸੀਂ ਇੱਕ ਹਾਂ, ਉਹ ਸਾਰੇ ਇੱਕ ਨੇ ਤੇ ਅਸੀਂ ਸਿਰਫ ਇੱਕ ਹਾਂ। ਅਸੀਂ ਸਭ ਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਜਥੇ
ਸਾਡੀ ਕੌਮ ਦੇ ਜਥੇਦਾਰ ਕਿੱਥੇ ਆ ਜਿਨ੍ਹਾਂ ਨੂੰ ਜਥੇਦਾਰੀਆਂ ਦਿੱਤੀਆਂ ਨੇ ਲੋਕਾਂ ਨੇ ਦੱਸੋ। ਇਸ ਕਰਕੇ ਭਰਾਵੋ ਚੰਗੇ ਬੰਦਿਆਂ ਦਾ ਸਾਥ ਦੇ ਲਓ ਤੇ ਮੈਂ ਆਪਣੇ SGPC ਦੇ ਜਥੇਦਾਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਚੁੱਪੀ ਖੋਲੋ ਉਸ ਬਲਾਤਕਾਰੀਆ ਤੇ ਕੋਈ ਬਿਆਨ ਦਿਓ ਜਾਂ ਫਿਰ 90-90 ਲੱਖ ਦੇ ਇਸ਼ਤਿਹਾਰ ਹੁਣ ਵੀ ਲਾ ਦੋ ਕਿ ਬਲਾਤਕਾਰੀਆ ਬਾਹਰ ਆ ਗਏ ਸਾਸਾਂਗਾ ਵੀ ਕਰੂਗਾ ਤੇ ਇਹ ਡੇਰੇ ਵੀ ਖੋਲੂਗਾ। ਲਾ ਦੋ 90-90 ਲੱਖ ਰੁਪਇਆ ਹੋਰ ਇਹਨਾਂ ਤੇ ਕਿਉਂਕਿ ਤੁਸੀਂ ਤੁਸੀਂ ਕਿਹੜਾ ਕੌਮ ਨਾਲ ਖੜਨਾ ਤੁਸੀਂ ਜਾਂ ਬਾਦਲਾਂ ਨਾਲ ਖੜਨਾ ਜਾਂ ਅਧੇਰਿਆਂ ਨਾਲ ਖੜਨਾ ਤੁਸੀਂ ਕੌਮ ਦੀ ਸੇਵਾ ਤਾਂ ਕਰਨੀ ਨਾ ਰਹੇ ਤੁਸੀਂ ਜਾਂ ਬਾਦਲਾਂ ਮਾਫੀਆ ਪਹਿਲਾਂ ਵੀ ਤੁਸੀਂ ਆਪਦੇ ਕੋਲੋਂ ਮਾਫੀਆਂ ਦਿੰਦੇ ਰਹੇ ਹੋ ਹੁਣ ਵੀ ਦੇ ਦਿਓ ਮਾਫੀਆਂ ਤੇ ਸੰਦੇਸ਼ ਦੇ ਦਿਓ ਕਿ ਬਲਾਤਕਾਰੀਆ ਬਾਹਰ ਆ ਗਿਆ ਉਹਦੀ ਸਤਸੰਗ ਵੀ ਸੁਣੋ ਤੇ ਉਹਦੇ ਡੇਰੇ ਵੀ ਮੰਨ ਦਿਓ ਇਹੀ ਕਸਰ ਰਹੂਗੀ। ਬਾਦਲਾਂ ਦੇ ਕਹਿਣ ਤੇ ਤੁਸੀਂ ਇਹ ਵੀ ਬਿਆਨ ਦੇ ਸਕਦੇ ਹੋ ਮੈਨੂੰ ਪੱਕਾ ਯਕੀਨ ਹੈ। ਜਥੇਦਾਰ ਸਾਹਿਬ ਹੱਥ ਜੋੜਦੇ ਆ ਜੀ ਜਿੰਨੇ SGPC ਦੇ ਮੈਂਬਰ ਨੇ ਬੇਨਤੀ ਕਰਦੇ ਆ ਜੀ ਤੁਹਾਨੂੰ ਕੌਮ ਨੇ ਕੌਮ ਦੀ ਰੱਖਿਆ ਦੇ ਲਈ ਕੌਮ ਦੀ ਲੜਾਈ ਲੜਨ ਦੇ ਲਈ ਤੁਹਾਨੂੰ ਅਕਾਲ ਤਖ਼ਤ ਸਾਹਿਬ ਦੇ ਮੈਂਬਰ ਬਣਾਇਆ ਉੱਥੇ ਪ੍ਰਧਾਨ ਬਿਠਾਇਓ ਤੁਸੀਂ ਇਹਨਾਂ ਗੱਲਾਂ ਕਰਕੇ ਨੀ ਕਿ ਤੁਸੀਂ ਸਰਸੇ ਵਾਲੇ ਦੀ ਚਾਕਰੀ ਕਰੋ ਤੁਸੀਂ 90-90 ਲੱਖ ਦੇ ਇਸ਼ਤਿਹਾਰ ਉਹਨਾਂ ਦੇ ਹੱਕ ਚ ਲਾਓ ਤੁਸੀਂ ਆਪਦੇ ਕੋਲੋਂ ਲਿਖ ਕੇ ਉਹਨਾਂ ਨੂੰ ਮਾਫ਼ ਕਰ ਦੋ ਜਿਹੜੇ ਬੰਦੇ ਨੇ ਗੁਰੂ ਗੋਬਿੰਦ ਸਿੰਘ ਦਾ ਸਮਾਗ ਰਚਿਆ ਹੋਵੇ ਆਪਣੇ ਕੋਲੋਂ ਆਪਣੀ ਚੀਚੀ ਦਾ ਖੂਨ ਦੇ ਕੇ ਅੰਮ੍ਰਿਤ ਕਿਹਾ ਹੋਵੇ ਸਾਜ਼ਿਸ਼ਾਂ ਘੜੀਆਂ ਹੋਣ ਬਾਈਬਲ ਦੇ ਵਿੱਚ ਚਿੱਠੀ ਛਿੜਤੀ ਹੋਵੇ ਕਿ ਤੁਹਾਡਾ ਪਿਓ ਸਾਡੇ ਕੋਲ ਹੈ ਜੇ ਹਿੰਮਤ ਹੈ ਤਾਂ ਲੈ ਲਿਓ ਗੋਲੀਆਂ ਨਾਲ ਸਾਡੇ ਮੁੰਡੇ ਮਰ ਗਏ ਹੋਣ ਇਹਨਾਂ ਦੇ ਕਹਿਣ ਤੇ ਅੱਜ ਤੁਹਾਡੀ ਚੁੱਪੀ ਹੈ ਕਿਉਂ ਕਿਉਂਕਿ ਬਾਦਲਾਂ ਦਾ ਹਜੇ ਹੁਕਮ ਨਹੀਂ ਹੋਇਆ ਬਾਦਲ ਅਜੇ ਵੋਟਾਂ ਚਾਹੁੰਦੇ ਆ ਡੇਰੇ ਵਾਲੇ ਤੋਂ ਸਰਸੇ ਵਾਲੇ ਤੋਂ ਬਾਦਲ ਵੋਟਾਂ ਚਾਹੁੰਦੇ ਆ ਤਾਂ ਕਰਕੇ SGPC ਦੇ ਜਥੇਦਾਰ ਸਾਹਿਬ ਹਲੇ ਗੂੜੀ ਨੀਂਦ ਚ ਸੁੱਤੇ ਹੋਏ ਹੈ ਉਹਨਾਂ ਨੂੰ ਹਜੇ ਪਤਾ ਨਹੀਂ ਲੱਗਿਆ ਕਿ ਬਲਾਤਕਾਰੀਆ ਬਾਹਰ ਆ ਰਿਹਾ ਕਿਉਂਕਿ ਬਾਦਲ ਕਹਿਣਗੇ ਤਾਂ ਕੁਝ ਬੋਲਣਗੇ ਨਹੀਂ ਫਿਰ ਚੁੱਪ ਰਹਿਣਾ ਕਿਉਂਕਿ ਕੌਮ ਦੀ ਲੜਾਈ ਤਾਂ ਲੜ ਨਹੀਂ ਰਹੇ। ਬਾਦਲਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੇ ਲਈ ਸਾਡੇ SGPC ਦਾ ਜਥੇਦਾਰ ਲੜਾਈ ਲੜ ਰਿਹਾ ਅੱਜ ਮੈਂ ਕਹਿਣਾ ਚਾਹੁੰਦਾ ਲੜਾਈ ਕੌਮ ਦੀ ਲੜੋ ਸਿੱਖ ਕੌਮ ਨਾਲ ਖੜੋ ਪੰਥ ਨਾਲ ਖੜੋ ਜਥੇਦਾਰ ਸਾਹਿਬ ਇਸ ਕਰਕੇ ਬੇਨਤੀਆਂ ਨੇ ਬਾਈ ਇਕੱਠੇ ਆਪ ਹੀ ਹੋ ਜਾਓ ਇਹਨਾਂ ਤੋਂ ਆ ਜਿਹੜੇ ਜਥੇਦਾਰ ਲਿਫਾਫਿਆਂ ਚੋਂ ਨਿਕਲੇ ਹੋਏ ਆ ਇਹਨਾਂ ਤੋਂ ਖੜਾ ਸੜਾ ਲਓ ਇਕੱਠੇ ਹੋ ਕੇ ਆਓ ਪੰਥ ਦੇ ਲਈ ਕੌਮ ਦੇ ਲਈ ਲੜੀਏ ਸਿੱਖੀ ਦੇ ਲਈ ਲੜੀਏ ਛੱਡੋ ਇਹਨਾਂ ਪਾਰਟੀਆਂ ਦੇ ਖੜੇ ਛੱਡੋ ਇਹਨਾਂ ਦੇ ਤਰਲੇ ਪਾਉਣੇ ਲੀਡਰਾਂ ਦੇ ਆਪਣੇ ਆਪ ਮਜ਼ਬੂਤ ਹੋ ਘਰਾਂ ਚੋਂ ਨਿਕਲੋ ਤੇ 30 ਤਰੀਕ ਨੂੰ ਅਕਾਲ ਤਖ਼ਤ ਸਾਹਿਬ ਤੇ ਅੰਮ੍ਰਿਤ ਛਕਾਇਆ ਜਾ ਰਿਹਾ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤੇ ਉੱਥੇ ਵੀ ਜ਼ਰੂਰ ਪਹੁੰਚੋ ਤੇ ਜਿੰਨੇ ਨੌਜਵਾਨ ਨੇ ਸਿੱਖੀ ਨਾਲ ਜੁੜੋ ਤੇ ਆਓ ਆਪਾਂ ਆਪਣੀ ਕੌਮ ਦੀ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।